ਜੀ ਰੀਡਸ ਦੀ ਸੈਲਫ ਖੋਲੀ ਜਾ ਕਰੋ ਚੈੱਕ। ਕਾਰਬਨ ਪਲੇਟ ਦਾ ਹਾਲ ਬਿਲਕੁਲ ਖਤਮ ਨੇ, ਕਾਰਬਨ ਵੀ ਗਰਮ ਹੋਏ ਨੇ ਤੇ ਇੱਕ ਇਹਦੀ ਗਰਾਰੀ ਵੀ ਫ੍ਰੀ ਸੀਗੀ। ਲੋ ਜੀ ਕਰੋ ਚੈੱਕ, ਗਰਾਰੀ ਫ੍ਰੀ ਸੀਗੀ। ਆਪਾਂ ਹੁਣ ਇਹਨੂੰ ਦੋਨਾਂ ਚੀਜ਼ਾਂ ਨੂੰ ਚੇਂਜ ਕਰਦੇ ਹਾਂ ਤੇ ਇਹਦੇ ਵਿੱਚ ਨੁਕਸ ਸੀਗਾ ਗੱਡੀ ਦੇ, ਚੱਕਰ ਵੀ ਨਹੀਂ ਬੰਦੇ, ਕਈ ਵਾਰ ਸੈਲਫ ਫ੍ਰੀ ਮਾਰਦੀ ਸੀ। ਜਿਸ ਤੁਹਾਨੂੰ ਦਿਖਾਉਂਦੇ ਬਾਕੀ ਦਾ ਸਮਾਨ ਆਪਾਂ ਲਿਆਂਦਾ ਇਹਦਾ। ਆਹ ਕਾਰਬਨ ਪਲੇਟ ਆ ਜੀ, ਚੈੱਕ ਕਰੋ। ਆਹ ਕਾਰਬਨ ਪਲੇਟ ਲਿਆਂਦੀ, ਇਹਨੂੰ ਕਰਦੇ ਹਾਂ ਚੇਂਜ ਇੱਕ, ਤੇ ਇੱਕ ਗਰਾਰੀ ਆਪਣੇ ਕੋਲ ਨਵੀਂ ਲਿਆਂਦੀ ਤੇ ਇਹਨੂੰ ਪਾਉਂਦੇ ਹਾਂ ਤੇ ਕਰਦੇ ਹਾਂ ਦੀ ਓਕੇ ਰਿਪੋਰਟ। ਜੇ ਵੀਡੀਓ ਵਧੀਆ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੋ। AR ਮੋਟਮ ਰੋਡ ਖੰਨਾ। ਧੰਨਵਾਦ ਜੀ।